जट्टा के मुंडिया ने जुड़ता वेलना लाया और तिना दोस्तों ने लाया हो अपनी संस्कृति अपने समाज च रह के परिवार च रह के असी विदेशों नालों वधिया कमा सकते हैं। मैं जिदा होंगकोंग मलेशिया सिंगापुर थाईलैंड इतने मैं हजूर साहब वालों बाबे वालों ही दो तीन बार टूर ला के आया तो बाद साडा प्यार इन्ना कि अं सोचा भी कुछ वखरा करिए बेसिकली मैं 10 साल लैक्चर हैड ऑफ द डिपार्टमेंट तो लैक्चरार की जॉब भी की इंजीनियरिंग कॉलेज के हूँ इतने अपना काम कर रहे हैं। साड़ी सोच यह है वीरां दी कि अं पिंड दे विच जिदा साडा सारा पिंड गन्ना लावे हुण वी अं अपने पिंड दियां नूं कहा वा तुसीं गन्ना लाओ तो अं गन्ना वह अं चुकांगे अं नकद पेमेंट दिंदे आ जदों कंडा तुल जांदा वा जिहड़े वीरां को लैंदे आ। पिछले साल एक वीर को अं 7 लाख का गन्ना लिया वा नकद पैसे दे के वह इन्ना वीर खुश है कि वह गांह उहने अपने एक होर वीहां सज्जणा मित्रां नूं गन्ना लवाया वा। बाहरों काम वाले साढ़े को पूरे आ असी भी ओके आ पूरे आ बंदे पर साडा अपना एक मैंबर घट है तो सानू उन्ना चिर मजा नहीं आता। पुराने बजुर्ग आते होंगे भी जो तू कमादी का गुड़ खाधा वा तू घुलना किसी ना कहते उस इन्नी ज़्यादा ताकत होंगी है फॉसफोरस इन्ना हों आयरन इन्ना हों कि वह बंदा कहें एक डली खा ली ना तो वो रोह पी लो तू काला पीलिया वा तू कि भी प्रकार का पीलिया दूर हो जाता वा। सानू जानने वाले लोग ये कहते हैं भी इन्होंने काम शुरू किया है 10 दिन का खेड है 10 या 15 दिन बाद इन्होंने अड्डो अड्डी हो जाना क्योंकि मोस्टली होंदा है इदा। जे कोई ये चीज़ शो कर दे भी तुहाडे गुड़ दे विच फलाना कैमिकल पिया वा फलानी खंड पई आ फलानी आ चीज़ पई आ थां दे समेत ही अपना सब कुछ ही उन्हूं अर्पण कर देंगे। त्यों त्यों डब्बा बंद भोजन आने के नाल इंडस्ट्री आने के नाल तुसीं वेखो उदों तो ही हॉस्पिटल आए। सो कहण दा मेरा भाव कि हेराफेरी बहुत ज़्यादा इस काम दे विच इस करके प्योरिटी नूं वेखदे ही लोग आउंदे आ सामने काउंटर लगा है सामने इदां जिदां वीर जी बैठे आ इदां बैठ के कस्टमर जिहड़े आ गुड़ बणाउंदे आ। मैं दसना चाहवागा कि सब तो पहला गन्ने का ध्यान रखा जाता वैसे तो गुड़ कोई मतलब नहीं तुसी गन्ना जितों मर्जी लै आओ गन्ना लिया जी उन्हू कोलू दे विच पीड़िया वेलने दे विच पीड़िया उहदा रस निकल आना है। अगर तुसी उत्ते बिना सोचे समझे ही उहदे जहरां पाई जाओगे बिना सोचे समझे ही खादा पाई जाओगे तो गुड़ की क्वालिटी तो ऑटोमैटिकली फर्क पएगा। सो उस चीज़ के उत्ते भी असी काम करते हैं कि एक वधिया क्वालिटी का गन्ना तैयार किया जाए जिद घट तो घट जहर हो गए आप तैयार करीदा 3-4 किले सड़को अपना गन्ना है। जी कि साढ़े ना एक जिमीदार जट्टा वाला ना एक किला वा साढ़े इत्थे धौण दे विच जिहड़ा साडा सिर नहीं नमाउण दिंदा ये बड़ा जरूरी आ कि अज्ज सानू अपनी शर्म जिहड़ी उह चीज़ आ उहनू छड्डणा पऊगा जिन्नी देर तक असी नीवे हो के मेहनत नहीं करदे उह जट्टवाद वाला किला तोड़दे नहीं ना जी उन्नी देर तक असी सक्सैस नहीं हो सकते। मेहनत करनी कोई माड़ी गल नहीं ये महाराज ने जे सानू परमेश्वर ने सानू हाथ दिते आ ते मेहनत लई दिते आ गुरु नानक पातशाह ने भी हल वाया सीगा ठीक है जी तो जे असी ये सोच लीए कि नहीं जी असी जिमीदार हाँ असी कम नहीं करना असी तो लेबर को करवाना तो फिर टाइम नहीं पास होना जी। सत श्री अकाल दोस्तों मैं हाँ तुहाडा दोस्त धर्मवीर जडलाली अज तुहानू इस तरह की एक स्टोरी दिखाउन जा रहे हैं जिहड़े नौजवान बेरोजगारी की दसते हुए अपने विदेशों जाते हैं जट्टा के मुंडे जड़े ने पैलियां वेच वेच के विदेशों वालू भजते हैं पर अज तुहानू 3 दोस्तों की इस तरह की मिसाल जोड़े बने हुए हैं वो दोस्त मिसाल इसलिए बने हुए हैं कि उन्होंने रल मिल के एक बिजनेस शुरू किया तस्वीर तुम दिखा दें वेलना लाया जी जट्टा के मुंडिया ने जुड़ता वेलना लाया और तिना दोस्तों ने लाया हुआ 3 दोस्त जोड़े जी दोस्ती लिए एक मिसाल बने हुए हैं वीर साढ़े नाल ने गलबात करा जी भाई पहला सत श्री अकाल जी सत श्री अकाल जी सत श्री अकाल जी मैंने ये दसो पढ़ लिख के नौजवान जोड़े वीर ने साडे जट्टा के मुंडे ज़्यादातर विदेशों जा रहे हैं तुम अपना इतने बिजनेस शुरू किया की कहना चाहते हो। मैनू ये लगा जी कि अपनी संस्कृति अपने समाज च रह के परिवार च रह के असी विदेशों नालों वधिया कमा सकते हैं तो अपने बच्चों अपने परिवार को अपने समाज में एक चंगी सेध दे सकते हैं तो इतने रह के ही काम वधिया किया जा सकता बाहर जाने की लोड़ की है कि पैसे लावांगे कोलों जे इतने फ्री ऑफ कॉस्ट ये प्रोजेक्ट जिहड़ा तुसीं देख रहे हो एक हिसाब का
मैं कहना कि फ्री ऑफ कॉस्ट ही आ, मेरा कोई बहुता खर्चा नहीं लगा, ये असीं इत्थों कमा के ही इत्थे लाए हुए हैं। वीर जी तुहाडा नाम जान लैंदे आ ते पिंड दा एड्रैस भी जान लैंदे आ, क्योंकि बहुत सारे नौजवान ने जिहड़े तुहानूं देख रहे ने वो विदेशां नूं जा रहे ने, तुसीं उहनां वास्ते मिसाल बने हो जे इत्थे वी जे अपना चाहिए तां बिजनेस वधिया चला सकदा बंदा। तुहाडा नाम सर? मेरा नाम गुरभेज है ते साडा जिहड़ा इह प्रोजैक्ट है जी इह पिंड धारड दे विच है, जंडियाला गुरु दे कोले अमृतसर डिस्ट्रिक्ट पै जांदा है ते पिंड धारड़ है। बाकी बेसिकली असीं पिंड अलोवाल तो हाँ, साडा अपना तिन्ना वीरां दा पिंड अलोवाल है, वो तरन तारण जिले च पैंदा, इत्थों 8 किलोमीटर दूर है। सानू ये लोकेशन थोड़ी वधिया लगी कि जगह जिहड़ी आ साडी थोड़ी सेंट्रल पोजिशन आ, सानू जंडियाला भी कोल पैंदा है, अमृतसर भी कोल पैंदे आ ते साडे अपने पिंड भी कोल ने, इस एरिए च साडा सर्कल है, इस करके असीं लोकेशन है। मैं जो शुरुआत च गया सी पढ़ लिख के मुंडे ने जिहड़े विदेशां जा रहे ने, तुहाडी पढ़ाई बारे जरूर जानना चाहुंदे आ, क्योंकि पढ़ाई तो बिना ਤੁਸੀਂ ਮੈਂ ਪਹਿਲਾਂ ਕਹਿ ਚੁੱਕਿਆ ਪੜ੍ਹੇ ਜਿਹੜੇ ਬੰਦੇ ਨੇ ਉਹ ਵਿਦੇਸ਼ਾਂ ਵੱਲ ਜਾਂਦੇ ਨੇ, ਜਿਹੜੇ ਬੇਰੁਜ਼ਗਾਰ ਨੇ ਉਹ ਵੀ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ। ਤੁਹਾਡੀ ਪੜ੍ਹਾਈ ਕਿੰਨੀ ਹੈ? ਮੈਂ ਸਰ ਐਮਟੈਕ ਕੀਤੀ ਹੋਈ ਹੈ ਇੰਜੀਨੀਅਰਿੰਗ ਦੇ ਵਿੱਚ, ਬੇਸਿਕਲੀ ਮੈਂ 10 ਕੁ ਸਾਲ ਹੈੱਡ ਆਫ ਦੀ ਡਿਪਾਰਟਮੈਂਟ ਅਤੇ ਲੈਕਚਰਾਰ ਦੀ ਜੋਬ ਵੀ ਕੀਤੀ ਹੈ ਇੰਜੀਨੀਅਰਿੰਗ ਕਾਲਜ ਦੇ ਵਿੱਚ ਅਤੇ ਹੁਣ ਇੱਥੇ ਆਪਣਾ ਕੰਮ ਕਰ ਰਹੇ ਹਾਂ ਜੀ। ਅਤੇ ਦੋਸਤੀ ਲਈ ਵੀ ਮਿਸਾਲ ਬਣੇ ਹੋਏ ਜੀ, ਤਿੰਨੇ ਦੋਸਤ ਹੋ ਤੁਸੀਂ ਮੇਰੇ ਖਿਆਲ ਨਾਲ, ਤਿੰਨੇ ਦੋਸਤ ਮਿਸਾਲ ਬਣੇ ਹੋਏ ਨੇ, ਕਿੰਨਾ ਜੀ ਪਿਆਰ ਹੈ ਦੋਸਤੀ ਦੇ ਵਿੱਚ? ਬਿਲਕੁਲ ਜੀ, ਪਿਆਰ ਇੰਨਾ ਹੈ ਜੀ ਕਿ ਮਤਲਬ ਕੰਮ ਭਾਵੇਂ ਇੱਥੇ ਇੱਕੇ ਜਾਣੇ ਦਾ ਹੋਵੇ ਅਤੇ ਜਿੰਨਾ ਚਿਰ ਤਿੰਨੇ ਇੱਥੇ ਹਾਜ਼ਰੀ ਨਾਲ ਲਵਾ ਲਈਏ ਸਾਨੂੰ ਆਪ ਹੀ ਰਹਿੰਦਾ ਕਿ ਜਿੱਦਾਂ ਪਰਿਵਾਰ ਦੇ ਵਿੱਚ ਕੋਈ ਮੈਂਬਰ ਬਾਹਰ ਗਿਆ ਹੋਵੇ ਨਾ ਅਤੇ ਆਪਾਂ ਘਰ 'ਚ ਹੁੰਦਾ ਵੀ ਬਈ ਯਾਰ ਮੈਂਬਰ ਘੱਟ ਆ, ਰਾਤ ਨੂੰ ਵੇਖੀਦਾ ਰੋਟੀ ਖਾਣ ਲੱਗਿਆਂ ਵੀ ਯਾਰ ਬੰਦਾ ਨਹੀਂ ਹੈਗਾ, ਅਤੇ ਇੱਥੇ ਸਾਨੂੰ ਇੱਥੇ ਕੰਮ ਕਰਨ ਲੱਗਿਆਂ ਭਾਵੇਂ ਬੰਦੇ ਭਾਵੇਂ ਬਾਹਰੋਂ ਕੰਮ ਵਾਲੇ ਸਾਡੇ ਕੋਲ ਪੂਰੇ ਆ, ਅਸੀਂ ਵੀ ਓਕੇ ਹਾਂ ਪੂਰੇ ਹਾਂ ਬੰਦੇ, ਪਰ ਸਾਡਾ ਆਪਣਾ ਇੱਕ ਮੈਂਬਰ ਘੱਟ ਹੈ ਅਤੇ ਸਾਨੂੰ ਉਹ ਉਨ੍ਹਾਂ ਚਿਰ ਮਜ਼ਾ ਨਹੀਂ ਆਉਂਦਾ ਅਤੇ ਬਾਕੀ ਕੋਈ ਪ੍ਰੋਬਲਮ ਨਹੀਂ ਆ, ਇੱਦਾਂ ਹੀ ਆ, ਮਤਲਬ ਕੋਈ ਚਲੇ ਜੇ ਪੂਰਾ ਸਾਨੂੰ ਇੱਕ ਦੂਜੇ 'ਤੇ ਯਕੀਨ ਹੈ, ਪੂਰੀ ਸੈਟਿਸਫੈਕਸ਼ਨ ਹੈ, ਕਿਉਂਕਿ ਖਾਸ ਕਰਕੇ ਮੈਂ ਦੱਸਣਾ ਚਾਹਾਂਗਾ ਕਿਉਂਕਿ ਬਿਜ਼ਨਸ ਕਰਨਾ ਹੈ ਹੋਰਾਂ ਵੀਰਾਂ ਨੇ ਵੀ, ਜਿਹੜਾ ਬਿਜ਼ਨਸ ਹੈ ਖਾਸ ਕਰਕੇ ਜਿਹੜੀ ਪਾਰਟਨਰਸ਼ਿਪ ਹੈ ਉਹ ਉੱਥੇ ਆ ਜਿੱਥੇ ਵਿਸ਼ਵਾਸ ਹੈ, ਠੀਕ ਹੈ ਜੀ। ਇੱਥੇ ਸਾਡਾ ਕੋਈ ਮੈਂਬਰ ਹੋਵੇ, ਕਿੰਨੀ ਸੇਲ ਹੋਵੇ, ਕਿੰਨੀ ਨਾ ਹੋਵੇ, ਗੱਲੇ 'ਤੇ ਸਾਡੇ ਤੋਂ ਤਿੰਨਾਂ 'ਚੋਂ ਕੌਣ ਖੜਾ ਹੈ ਕੌਣ ਨਹੀਂ ਖੜਾ ਸਾਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਸਾਨੂੰ ਪੈਸੇ ਨਾਲ ਤਾਂ ਭਰਾਵਾਂ 'ਚ ਵੀ ਦੂਰੀ ਪੈ ਜਾਂਦੀ, ਕਿਉਂਕਿ ਸਾਡੇ ਸਾਨੂੰ ਜਾਣਨ ਵਾਲੇ ਲੋਕ ਇਹ ਕਹਿੰਦੇ ਸੀ ਵੀ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ 10 ਦਿਨ ਦਾ ਖੇਡ ਹੈ, 10 ਜਾਂ 15 ਦਿਨ ਬਾਅਦ ਇਹਨਾਂ ਨੇ ਅੱਡੋ ਅੱਡੀ ਹੋ ਜਾਣਾ, ਕਿਉਂਕਿ ਮੋਸਟਲੀ ਹੁੰਦਾ ਹੈ ਇੱਦਾਂ, ਪਰ ਬੜੀ ਪਰਮਾਤਮਾ ਦੀ ਕਿਰਪਾ ਹੈ, ਇੱਕ ਆਪਸੀ ਅੰਡਰਸਟੈਂਡਿੰਗ ਇੱਦਾਂ ਦੀ ਆ, ਸਾਡੀ ਆਪਸੀ ਪ੍ਰੇਮ ਇੱਦਾਂ ਦਾ ਹੈ ਕਿ ਜਿਹਨੇ ਉਸ ਪ੍ਰੇਮ ਨੇ ਸਾਨੂੰ ਇੱਕ ਦੂਜੇ ਦਾ ਵਿਸ਼ਵਾਸ ਦੇ ਵਿੱਚ ਜਿਹੜਾ ਤਬਦੀਲ ਕੀਤਾ ਹੋਇਆ, ਸਾਨੂੰ ਕੋਈ ਇਹਦੇ 'ਚ ਮਤਲਬ ਮੁਸ਼ਕਲ ਨਹੀਂ ਆਈ ਬਿਜ਼ਨਸ ਦੇ ਵਿੱਚ। ਫਿਰ ਜੀ ਮੈਨੂੰ ਇਹ ਦੱਸੋ, ਜੋਬ ਤੁਸੀਂ ਛੱਡਤੀ ਹੈ, 10 ਸਾਲ ਜੋਬ ਕੀਤੀ ਤੁਸੀਂ ਦੱਸ ਰਹੇ ਹੋ, ਜੋਬ ਵਧੀਆ ਸੀਗਾ ਆਪਣਾ ਬਿਜ਼ਨਸ ਵਧੀਆ? ਨਹੀਂ ਜੀ, ਆਪਣਾ ਬਿਜ਼ਨਸ ਜੋ ਹੈ ਉਹਦੇ ਨਾਲ ਦਾ ਮਜ਼ਾ ਨਹੀਂ ਹੈ ਕਿਤੇ, ਤੁਸੀਂ ਟਾਈਮ ਆਪਣੀ ਸਭ ਤੋਂ ਵੱਡੀ ਗੱਲ ਇਹ ਕਿ ਤੁਹਾਡੇ ਕੋਲ ਟਾਈਮ ਖੁੱਲ੍ਹਾ, ਤੁਸੀਂ ਤੁਹਾਡਾ ਮਨ ਕਰਦਾ ਕਰ ਲਓ, ਨਹੀਂ ਮਨ ਕਰਦਾ ਤੁਸੀਂ ਘਰ ਬੈਠ ਜਾਓ, ਟਾਈਮ ਕਿਤੇ ਹੋਰ ਯੂਟੀਲਾਈਜ਼ ਕਰ ਲਓ। ਦੂਜੀ ਚੀਜ਼, ਤੁਸੀਂ ਆਜ਼ਾਦ ਹੋ, ਤੁਹਾਨੂੰ ਬਾਉਂਡੇਸ਼ਨ ਕੋਈ ਨਹੀਂ, ਤੁਸੀਂ ਆਪਣੇ ਬਿਜ਼ਨਸ 'ਤੇ ਜਿੰਨਾ ਟਾਈਮ ਲਾ ਲਓ, ਜਿੰਨੀ ਸਿਰਦਰਦੀ ਲਾ ਲਓ, ਜਿੰਨੀ ਮਿਹਨਤ ਕਰ ਲਓ, ਉਹਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ, ਇੱਕ ਪੁਆਇੰਟ ਤੋਂ ਸ਼ੁਰੂ ਕਰਕੇ ਉਹਨੂੰ ਆਲ ਓਵਰ ਦੀ ਵਰਲਡ ਜਿੰਨਾ ਮਰਜ਼ੀ ਉਹਦਾ ਫੈਲਾਅ ਕਰ ਲਓ। ਸੋ ਇਹ ਸਾਰੀਆਂ ਚੀਜ਼ਾਂ ਬਿਜ਼ਨਸ ਦੇ ਵਿੱਚ ਬੰਦਾ ਜ਼ਿਆਦਾ ਗਰੋ ਕਰਦਾ ਹੈ, ਬਾਕੀ ਜ਼ਰੂਰੀ ਨਹੀਂ ਹੁੰਦਾ ਕਿ ਪੈਸਾ ਹੀ ਸਭ ਕੁਝ ਹੁੰਦਾ, ਇੱਕ ਮਨ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ ਕਿ ਮੈਂ ਆਹ ਕੰਮ ਕਰਕੇ ਸੰਤੁਸ਼ਟ ਹਾਂ, ਅਤੇ ਸੋ ਉਹ ਚੀਜ਼ ਹੈ ਕਿ ਇੱਕ ਸੈਟਿਸਫੈਕਸ਼ਨ ਹੈ, ਚਾਹੇ ਹੱਥੀਂ ਕੰਮ ਕਰਨਾ ਪੈਂਦਾ ਹੈ ਚਾਹੇ ਜੋ ਮਰਜ਼ੀ ਹੈ, ਪਰ ਇੱਕ ਸੈਟਿਸਫੈਕਸ਼ਨ ਹੈ ਮਨ ਨੂੰ ਕਿ ਹਾਂ ਬਈ ਕਰ ਰਹੇ ਹਾਂ ਅਤੇ ਖੁਸ਼ ਹਾਂ। ਮੈਨੂੰ ਇਹ ਦੱਸੋ ਵੀਰ ਜੀ, ਵੇਲੇ ਦਾ ਅਸੀਂ ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਹਾਂ ਜੁੜਦੇ ਵੇਲੇ ਜਿਹੜੇ ਲਾਏ ਹੁੰਦੇ ਨੇ, ਤੁਹਾਡੇ ਜਹਿਨ ਦੇ ਵਿੱਚ ਕਿਉਂ ਆਇਆ ਕਿ ਵੇਲਾਂ ਹੀ ਲਾਇਆ ਜਾਵੇ, ਹੋਰ ਵੀ ਬਿਜ਼ਨਸ ਬਹੁਤ ਸੀ? ਹਾਂਜੀ, ਮੈਂ ਅੱਗੇ ਵੀ ਗੱਲ ਕਰ ਰਿਹਾ ਸੀ ਕਿ ਜਿੱਦਾਂ ਨਾ ਮਤਲਬ ਇਸ ਵੇਲੇ ਸਭ ਤੋਂ ਜਿਹੜੀ ਵੱਡੀ ਪ੍ਰੋਬਲਮ ਆ ਰਹੀ ਆ, ਜਿਉਂ ਜਿਉਂ ਡੱਬਾ ਬੰਦ ਭੋਜਨ ਆਇਆ ਤਿਉਂ ਤਿਉਂ ਡੱਬਾ ਬੰਦ ਭੋਜਨ ਆਉਣ ਦੇ ਨਾਲ ਇੰਡਸਟਰੀ ਆਉਣ ਦੇ ਨਾਲ ਤੁਸੀਂ ਵੇਖੋ ਉਦੋਂ ਤੋਂ ਹੀ ਹੋਸਪਿਟਲ ਆਏ, ਜੇ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੋਗੇ, ਜਦੋਂ ਤੋਂ ਲੇਜ਼ ਕੁਰਕਰੇ ਆਏ ਆ, ਜਦੋਂ ਤੋਂ ਡੱਬਾ ਬੰਦ ਬਿਸਕਿਟ ਆਏ ਆ, ਜਦੋਂ ਤੋਂ ਫਾਸਟ ਫੂਡ ਆਇਆ, ਇੰਡਸਟਰੀ ਆਈ ਆ, ਮੈਕਡੋਨਲ ਆਏ ਆ, ਉਦੋਂ ਹੀ ਨਾਲ ਦੀ ਨਾਲ IVY ਅਤੇ ਐਸਕੋਟ ਵਰਗੀਆਂ ਚੇਨਸ ਵੀ ਸਾਡੇ ਸ਼ਹਿਰਾਂ 'ਚ ਆ ਗਈਆਂ। ਹੁਣ ਇਹ ਹੋ ਸਕਦਾ ਆਉਣ ਵਾਲੇ ਸਮੇਂ 'ਚ ਸਾਡੀਆਂ ਤਹਿਸੀਲਾਂ ਖਡੂਰ ਸਾਹਿਬ ਜੰਡਿਆਲੇ ਵਰਗੇ ਕਸਬਿਆਂ 'ਚ ਵੀ ਆ ਜਾਣ, ਕਾਰਨ ਅਸੀਂ ਕੈਮੀਕਲ ਜਿੰਨੇ ਵੀ ਡੱਬਾ ਬੰਦ ਫੂਡ ਕੈਮੀਕਲ ਪੈਂਦਾ ਸਭ ਦੇ ਵਿੱਚ, ਬਹੁਤ ਸਾਰੇ ਕੈਮੀਕਲ ਜਿਹੜੇ ਯੂਜ਼ ਹੁੰਦੇ ਆ ਉਹਨਾਂ ਨੂੰ ਪ੍ਰਜ਼ਰਵ ਕੀਤਾ ਜਾਂਦਾ, ਅਤੇ ਅਸੀਂ ਇਹ ਸੋਚਿਆ ਕਿ ਜੇ ਕੰਮ ਕਰਨਾ ਹੈ ਤਾਂ ਸਮਾਜ ਨੂੰ ਕੋਈ ਇਹੋ ਜਿਹੀ ਸੇਧ ਵੀ ਮਿਲੇ, ਉਹਨਾਂ ਨੂੰ ਉਹਨਾਂ ਦੀ ਸਿਹਤ ਲਈ ਕੋਈ ਵਧੀਆ ਚੀਜ਼ ਪ੍ਰੋਡਕਟ ਇਹੋ ਜਿਹਾ ਦਿੱਤਾ ਜਾਵੇ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਕਿ ਪੁੰਨ ਤਾਂ ਹੈਗਾ ਹੀ ਹੈਗਾ ਅਤੇ ਨਾਲ ਫਲੀਆਂ ਵੀ ਹੋਣ। ਪਰ ਮੈਨੂੰ ਇਹ ਦੱਸੋ, ਵੇਲੇ ਤਾਂ ਹੋਰ ਵੀ ਬੜੇ ਨੇ, ਇੰਨੇ ਵੇਲੇ ਛੱਡ ਜੇ ਆਮ ਜਨਤਾ ਤੁਹਾਡੇ ਵੇਲੇ ਤਾਂ ਕਿਉਂ ਪਹੁੰਚੇ ਜੀ? ਤੁਹਾਡਾ ਜੁੜ ਦੇ ਵਿੱਚ ਕਿਹੜੀ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਦੂਜਿਆਂ ਨੂੰ ਲੱਗਦਾ ਹੈ ਤੁਹਾਡੇ ਨੂੰ? ਪਹਿਲੀ ਗੱਲ ਤਾਂ ਇਹ ਆ ਵੀਰ ਜੀ ਕਿ ਜਿਹੜਾ ਗੁੜ ਦਾ ਧੰਦਾ ਹੈ ਉਹ ਬਹੁਤ ਜ਼ਿਆਦਾ ਹੇਰਾਫੇਰੀ ਵਾਲਾ, ਮਤਲਬ ਇਹਦੇ 'ਚ ਜਿੱਦਾਂ ਆਪਾਂ ਦੁੱਧ ਦਾ ਕਹਿ ਦਿੰਦੇ ਹਾਂ
ਤੇ ਜਿੰਨੀ ਸਾਡੀ ਯੂਟੀਲਾਈਜੇਸ਼ਨ ਦੁੱਧ ਦੀ ਹੈਗੀ ਆ ਉਦੋਂ ਕਿਤੇ ਵੱਧ ਕੰਜ਼ਪਸ਼ਨ ਹੈ। ਉਹੀ ਹਾਲ ਗੁੜ ਦਾ ਹੈ, ਗੁੜ ਉਹਨਾਂ ਮਤਲਬ ਗੁੜ ਜਿਹੜਾ ਜਿਹੜੀ ਪ੍ਰੋਡਕਸ਼ਨ ਆ ਉਨੀ ਨਹੀਂ ਹੋ ਰਹੀ ਪਿਓਰ ਗੁੜ ਦੀ ਜਿੰਨੀ ਕਿ ਯੂਟੀਲਾਈਜੇਸ਼ਨ ਆ। ਜਿਹੜਾ ਨਕਲੀ ਗੁੜ ਬਣ ਰਿਹਾ ਜਿਹੜਾ ਸੀਰੇ ਤੋਂ ਅਤੇ ਮਿੱਲਾਂ ਦੀ ਗੰਦੀ ਮਿੰਦੀ ਖੰਡ ਤੋਂ ਬਣਾਇਆ ਜਾ ਰਿਹਾ ਉਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ। ਓਰੀਜਨਲ ਗੁੜ ਖਾਸ ਕਰਕੇ ਇਸ ਏਰੀਏ ਦੇ ਵਿੱਚ ਜਿੱਥੇ ਤੁਸੀਂ ਇਸ ਬੈਲਟ 'ਚ ਖੜ੍ਹੇ ਹੋ ਇੱਥੇ ਕੋਈ ਵੀ ਜਿਹੜਾ ਆਸ ਪਾਸ ਪ੍ਰੈਸ਼ਰ ਨਹੀਂ ਹੈਗਾ, ਜੇ ਕੋਈ ਇੱਕ ਅੱਧਾ ਹੀ ਹੈ ਅਤੇ ਬਹੁਤਾ ਗੁੜ ਜਿਹੜਾ ਉਹ ਬਾਹਰੋਂ ਆ ਰਿਹਾ, ਯੂਪੀ 'ਚੋਂ ਆ ਰਿਹਾ, ਜਿਹੜਾ ਜਿੰਨਾ ਵੀ ਹੋਲਸੇਲ ਦੀਆਂ ਦੁਕਾਨਾਂ 'ਤੇ ਵਿਕ ਰਿਹਾ ਜਾਂ ਕਰਿਆਨੇ ਵਾਲੀਆਂ ਸਟੋਰਾਂ 'ਤੇ ਵਿਕ ਰਿਹਾ ਉਹ ਸਾਰੇ ਦਾ ਸਾਰਾ ਗੁੜ ਜਿਹੜਾ ਯੂਪੀ ਦਾ ਗੁੜ ਆ ਰਿਹਾ। ਮੈਂ ਸੱਚਾਈ ਦੱਸਣਾ ਚਾਹਾਂਗਾ, ਨਵੰਬਰ ਦੀ ਗੱਲ ਕਰਦਾ, ਅਜੇ ਗੰਨੇ 'ਚ ਜ਼ਿਆਦਾ ਮਿੱਠਾ ਨਹੀਂ ਹੁੰਦਾ, ਇਸ ਕਰਕੇ ਸਾਨੂੰ ਜਿਹੜਾ ਕੁਇੰਟਲ ਦੇ ਵਿੱਚ 9 ਕਿਲੋ ਗੁੜ ਪੈਂਦਾ, ਕਹਿਣ ਦਾ ਭਾਵ 50 ਰੁਪਏ ਦੇ ਆਸ ਪਾਸ ਸਾਨੂੰ ਗੰਨਾ ਹੀ ਪੈ ਰਿਹਾ। ਅਤੇ ਇੱਥੇ ਤੁਸੀਂ ਕਰਿਆਨੇ ਦੀ ਦੁਕਾਨ ਹੋਲਸੇਲ 'ਤੇ ਚਲ ਜਾਓ, ਉਹਨੇ ਕਹਿਣਾ ਭਾਅ ਜੀ 38 ਰੁਪਏ ਗੁੜ ਮਿਲ ਜੂ ਖਾਣ ਵਾਲਾ, ਚਾਹ ਇੱਕ ਨੰਬਰ ਬਣੂ, ਠੀਕ ਹੈ ਜੀ। ਸੋ ਕਹਿਣ ਦਾ ਮੇਰਾ ਭਾਵ ਕਿ ਖੇਰਾ ਫੇਰੀ ਬਹੁਤ ਜ਼ਿਆਦਾ ਇਸ ਕੰਮ ਦੇ ਵਿੱਚ, ਇਸ ਕਰਕੇ ਪਿਓਰਿਟੀ ਨੂੰ ਵੇਖਦੇ ਹੀ ਲੋਕ ਆਉਂਦੇ ਆ। ਸਾਹਮਣੇ ਕਾਊਂਟਰ ਲੱਗਾ, ਸਾਹਮਣੇ ਇੱਦਾਂ ਜਿੱਦਾਂ ਵੀਰ ਜੀ ਬੈਠੇ ਆ, ਇੱਦਾਂ ਬੈਠ ਕੇ ਕਸਟਮਰ ਜਿਹੜੇ ਆ ਗੁੜ ਬਣਾਉਂਦੇ ਆ। ਅਤੇ ਇਸ ਤਰ੍ਹਾਂ ਦੇ ਅੰਬਾਨੀਆਂ ਡਾਣੀਆਂ ਨੂੰ ਜਿਵੇਂ ਕਿਸਾਨ ਵੀਰ ਪਹਿਲਾਂ ਹੀ ਢਾਲ ਆ ਰਹੇ, ਉਹਨਾਂ ਨੂੰ ਵੀ ਢਾਲ ਲੱਗੇ ਜੀ, ਕਿਉਂ ਚੀਨੀ ਦਾ ਰੇਟ ਵੀ ਆਸਮਾਨੀ ਸੂਰ ਰਿਹਾ ਅਤੇ ਚੀਨੀ ਵੱਲ ਨਹੀਂ ਜਾਣ ਜੇ ਲੋਕੀ, ਜੇ ਆਪਣੀ ਘਰੇਲੂ ਚੀਜ਼ਾਂ ਇਸ ਤਰ੍ਹਾਂ ਮਿਲਣ ਸ਼ੁਰੂ। ਬਿਲਕੁਲ ਜੀ, ਇਸ ਏਰੀਏ ਦੇ ਵਿੱਚ ਜਿਹੜਾ ਬੰਦਾ ਥੋੜ੍ਹਾ ਜਿਹਾ ਅਵੇਅਰ ਆ, ਮੇਰੇ ਅਕੋਰਡਿੰਗ 50% ਇਹਨਾਂ ਪਿੰਡਾਂ ਦੇ ਲੋਕ ਜਿਹੜੇ ਸਾਡੇ ਕੋਲੋਂ ਗੁੜ ਖੜਦੇ ਆ ਅਤੇ ਉਹ ਆਪ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ 5 ਰੁਪਈਏ ਹੋਰ ਵੀ ਲੈਣੇ ਲੈ ਲਓ, ਪਰ ਚੀਜ਼ ਐਵੇਂ ਦੀ ਦਿਓ, ਪਿਓਰ ਹੀ ਦਿਓ, ਅਸੀਂ ਖੁਸ਼ ਹਾਂ ਤੁਹਾਡੇ ਪ੍ਰੋਡਕਟ ਤੋਂ। ਮੈਨੂੰ ਇਹ ਦੱਸੋ ਪ੍ਰਕਿਰਿਆ ਕਿਸ ਤਰ੍ਹਾਂ ਹੁੰਦੀ ਬਣਾਉਣ ਦੀ ਸਾਰੀ ਜੀ, ਕਿਵੇਂ ਬਣਦਾ ਜੋ? ਮੈਂ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਗੰਨੇ ਦਾ ਧਿਆਨ ਰੱਖਿਆ ਜਾਂਦਾ। ਵੈਸੇ ਤਾਂ ਗੁੜ ਕੋਈ ਮਤਲਬ ਨਹੀਂ, ਤੁਸੀਂ ਗੰਨਾ ਜਿੱਥੋਂ ਮਰਜ਼ੀ ਲੈ ਆਓ, ਗੰਨਾ ਲਿਆਂਦਾ ਜੀ ਉਹਨੂੰ ਕੋਲੂ ਦੇ ਵਿੱਚ ਪੀੜਿਆ, ਵੇਲਣੇ ਦੇ ਵਿੱਚ ਪੀੜਿਆ, ਉਹਦਾ ਰਸ ਨਿਕਲ ਆਉਣਾ, ਜਿਹਨੂੰ ਆਪਾਂ ਰੋਹ ਕਹਿ ਦਿੱਤਾ ਜਾਂਦਾ, ਰੋਹ ਨੂੰ ਅੱਗੇ ਵੱਡੇ ਭਾਂਡਿਆਂ ਦੇ ਵਿੱਚ ਪਾ ਕੇ ਉਹਨੂੰ ਗਰਮ ਕਰਨਾ ਅਤੇ ਉਹਦੇ 'ਚੋਂ ਪਾਣੀ ਸੁਕਾਉਣਾ। ਜਦੋਂ ਪਾਣੀ ਸੁੱਕ ਜਾਣਾ ਤਾਂ ਆਟੋਮੈਟਿਕਲੀ ਉਹਨੂੰ ਸਾਫ਼ ਕਰ ਦੇਣਾ, ਉਹਦੇ 'ਚੋਂ ਮੈਲ ਕੱਢ ਦੇਣੀ ਆ। ਮਿੱਠੇ ਸੋਡੇ ਦੇ ਨਾਲ ਬੇਕਿੰਗ ਸੋਡਾ ਯੂਜ਼ ਕਰ ਲਓ ਜਾਂ ਤੁਸੀਂ ਭਿੰਡੀ ਦਾ ਪਾਣੀ ਵਰਤ ਸਕਦੇ ਹਾਂ ਆਪਾਂ, ਉਹ ਚੀਜ਼ਾਂ ਦੇ ਨਾਲ ਮੈਲ ਕੱਢ ਕੇ ਗੁੜ ਬਣਾ ਲੈਣਾ। ਪਰ ਇਹ ਤਾਂ ਇੱਕ ਨੋਰਮਲ ਪ੍ਰਕਿਰਿਆ ਹੈ, ਇਸ ਤੋਂ ਇਲਾਵਾ ਤੁਸੀਂ ਗੰਨੇ ਦੀ ਕੁਆਲਿਟੀ 'ਤੇ ਕਿੰਨਾ ਕੁ ਧਿਆਨ ਦਿੰਦੇ ਹੋ? ਕਿਉਂਕਿ ਅਸਲ ਗੁੜ ਤਾਂ ਗੰਨੇ 'ਚੋਂ ਹੀ ਆ ਰਿਹਾ ਨਾ, ਹੁਣ ਗੰਨੇ ਨੂੰ ਕਿੰਨੇ ਕੈਮੀਕਲ ਪਏ ਆ, ਕਿੰਨੀਆਂ ਖਾਦਾਂ ਪਾਈਆਂ, ਉਹਦੇ 'ਤੇ ਵੇਖਣ ਦੀ ਲੋੜ ਆ ਕਿ ਗੰਨਾ ਕਿਹੜੀ ਪ੍ਰਕਿਰਿਆ 'ਚ ਤਿਆਰ ਕੀਤਾ। ਅਗਰ ਤੁਸੀਂ ਉਹ 'ਤੇ ਬਿਨਾਂ ਸੋਚੇ ਸਮਝੇ ਹੀ ਉਹਦੇ 'ਤੇ ਜ਼ਹਿਰਾਂ ਪਾਈ ਜਾਓਗੇ, ਬਿਨਾਂ ਸੋਚੇ ਸਮਝੇ ਹੀ ਖਾਦਾਂ ਪਾਈ ਜਾਓਗੇ, ਤਾਂ ਗੁੜ ਦੀ ਕੁਆਲਿਟੀ 'ਤੇ ਆਟੋਮੈਟਿਕਲੀ ਫਰਕ ਪਏਗਾ। ਸੋ ਉਸ ਚੀਜ਼ ਦੇ ਉੱਤੇ ਵੀ ਅਸੀਂ ਕੰਮ ਕਰਦੇ ਹਾਂ ਕਿ ਇੱਕ ਵਧੀਆ ਕੁਆਲਿਟੀ ਦਾ ਗੰਨਾ ਤਿਆਰ ਕੀਤਾ ਜਾਵੇ ਜਿਹਦੇ 'ਚ ਘੱਟ ਤੋਂ ਘੱਟ ਜ਼ਹਿਰ ਹੋਵੇ। ਆਪ ਤਿਆਰ ਕਰੀਦਾ 3-4 ਕਿੱਲੇ ਸਾਡੇ ਕੋਲ ਆਪਣਾ ਗੰਨਾ ਹੈ, ਜਿਨ੍ਹਾਂ ਨਾਲ ਅਸੀਂ ਕੰਟਰੈਕਟ ਕੀਤਾ, ਜਿਨ੍ਹਾਂ ਕੋਲ ਗੰਨਾ ਲੈ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਰਾਬਤਾ ਕਾਇਮ ਕਰਦੇ ਹਾਂ, ਜਾ ਕੇ ਵਿਜ਼ਿਟ ਕਰਦੇ ਹਾਂ ਵੀ ਤੁਸੀਂ ਇਹਦੇ 'ਤੇ ਕੀ ਪਾਉਣਾ ਅਤੇ ਕੀ ਨਹੀਂ ਪਾਉਣਾ। ਪੰਜਾਬ ਦੀ ਨੌਜਵਾਨ ਜਾਂ ਪੰਜਾਬੀਆਂ ਨੂੰ ਮਿਹਨਤੀ ਮੰਨਿਆ ਜਾਂਦਾ ਹਮੇਸ਼ਾ ਹੀ, ਪਰ ਹੁਣ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੇ ਇਸ ਤਰ੍ਹਾਂ ਸੋਚਦੀ ਹੈ ਕਿ ਅਸੀਂ ਲੇਬਰ ਬਾਹਰੋਂ ਲਾਈਏ, ਆਪ ਮਿਹਨਤ ਕਰਨ ਤੋਂ ਭੱਜਦੇ ਹਾਂ ਜਾਂ ਸ਼ਰਮ ਮਹਿਸੂਸ ਕਰਦੇ ਹਾਂ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਸੋਚਦੇ ਨੇ ਕਿ ਅਸੀਂ ਜੱਟਵਾਦ ਦੇ ਨਾਲ ਜੁੜੇ ਹੋਏ ਹਾਂ, ਜੱਟਾਂ ਦੇ ਮੁੰਡੇ, ਅਸੀਂ ਆਪ ਦਿਹਾੜੀ ਲਾਵਾਂਗੇ, ਕੀ ਕਹਿਣਾ ਚਾਹੁੰਦੇ ਹੋ? ਮੈਂ ਉਹੀ ਗੱਲ ਕਰ ਰਿਹਾ ਜੀ ਕਿ ਸਾਡੇ ਨਾ ਇੱਕ ਜ਼ਿਮੀਂਦਾਰ ਆ ਜੱਟਾਂ ਵਾਲਾ, ਨਾ ਇੱਕ ਕਿੱਲਾ ਵਾ ਸਾਡੇ ਇੱਥੇ ਧੌਣ ਦੇ ਵਿੱਚ ਜਿਹੜਾ ਸਾਡਾ ਸਿਰ ਨਹੀਂ ਨਵਾਉਣ ਦਿੰਦਾ। ਇਹ ਬੜਾ ਜ਼ਰੂਰੀ ਆ ਕਿ ਅੱਜ ਸਾਨੂੰ ਆਪਣੀ ਸ਼ਰਮ ਜਿਹੜੀ ਉਹ ਚੀਜ਼ ਆ ਉਹਨੂੰ ਛੱਡਣਾ ਪਊਗਾ। ਜਿੰਨੀ ਦੇਰ ਤੱਕ ਅਸੀਂ ਨੀਵੇਂ ਹੋ ਕੇ ਮਿਹਨਤ ਨਹੀਂ ਕਰਦੇ, ਉਹ ਜੱਟਵਾਦ ਵਾਲਾ ਕਿੱਲਾ ਤੋੜਦੇ ਨਹੀਂ ਨਾ ਜੀ, ਉਨੀ ਦੇਰ ਤੱਕ ਅਸੀਂ ਸਕਸੈਸ ਨਹੀਂ ਹੋ ਸਕਦੇ। ਕਿਉਂਕਿ ਜ਼ਮੀਨਾਂ ਕਾਹਦੀ ਜੱਟਵਾਦੀ, ਕਾਹਦੀ ਜ਼ਿਮੀਂਦਾਰੀ ਰਹਿ ਗਈ ਵੀਰ ਜੀ? ਅੱਜ ਮੇਰੇ ਕੋਲ 10 ਆ, ਕੱਲ੍ਹ ਨੂੰ 2 ਬੱਚੇ ਅਤੇ 5 ਹੋ ਜਾਣੇ ਆ। ਇੰਨੀ ਕਰਤੂਤ ਨਹੀਂ ਹੈਗੀ ਮੇਰੇ 'ਚ ਕਿ ਮੈਂ 20 ਲੱਖ ਦਾ ਕਿੱਲਾ ਇੱਕ ਹੋਰ ਲੈ ਲਵਾਂ। ਜੇ ਲੈ ਵੀ ਲਿਆ 10 ਤੋਂ 11 ਕਰ ਲਏ, ਫਿਰ ਵੀ 2 ਨੂੰ 5.5-5 ਹੀ ਆਉਣੇ ਆ, ਹੈ ਨਾ ਜੀ? ਅਤੇ ਐਟ ਦੀ ਐਂਡ ਮੈਨੂੰ ਮਿਹਨਤ 'ਤੇ ਹੀ ਆਉਣਾ ਪੈਣਾ, ਅਤੇ ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ। ਇਹ ਮਹਾਰਾਜ ਨੇ ਜੇ ਸਾਨੂੰ, ਪਰਮੇਸ਼ਰ ਨੇ ਸਾਨੂੰ ਹੱਥ ਦਿੱਤੇ ਆ ਅਤੇ ਮਿਹਨਤ ਲਈ ਦਿੱਤੇ ਆ, ਗੁਰੂ ਨਾਨਕ ਪਾਤਸ਼ਾਹ ਨੇ ਵੀ ਹਲ ਵਾਹਿਆ ਸੀਗਾ, ਠੀਕ ਆ ਜੀ? ਅਤੇ ਜੇ ਅਸੀਂ ਇਹ ਸੋਚ ਲਈਏ ਕਿ ਨਹੀਂ ਜੀ ਅਸੀਂ ਜ਼ਿਮੀਂਦਾਰ ਹਾਂ, ਅਸੀਂ ਕੰਮ ਨਹੀਂ ਕਰਨਾ, ਅਸੀਂ ਤਾਂ ਲੇਬਰ ਕੋ ਕਰਾਉਣਾ, ਅਤੇ ਫਿਰ ਟਾਈਮ ਨਹੀਂ ਪਾਸ ਹੋਣਾ ਜੀ, ਸਾਨੂੰ ਕੰਮ ਕਰਨਾ ਪੈਣਾ, ਸਾਨੂੰ ਮਿਹਨਤ ਕਰਨੀ ਪੈਣੀ। ਪਰਮਾਤਮਾ ਕਰੂਗਾ ਕਿਸੇ ਦਿਨ ਇਹੋ ਜਿਹਾ ਵੀ ਆਊਗਾ ਕਿ ਅਸੀਂ ਕੁਰਸੀ 'ਤੇ ਬਹਿਣ ਜੋਗੇ ਵੀ ਹੋ ਜਾਵਾਂਗੇ, ਪਰ ਸਟਾਰਟ ਕੰਮ ਤੋਂ ਕਰਨਾ ਪੈਣਾ, ਸਟਾਰਟ ਥੱਲੇ ਵਾਲੇ ਲੈਵਲ ਤੋਂ ਕਰਨਾ ਪੈਣਾ। ਕਿੰਨੇ ਕੁ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਇੱਥੋਂ ਤੁਹਾਡੇ ਤੋਂ? ਦੇਖੋ ਜੀ, ਲਾਸਟ ਟਾਈਮ ਸਾਡੇ ਕੋਲ ਫੋਰਨ ਤੋਂ ਇਸ ਏਰੀਏ ਦੇ ਬਹੁਤ ਸਾਰੇ ਲੋਕ ਫੋਰਨ ਨੇ, ਡੈਨਮਾਰਕ, USA, ਉਹਨਾਂ ਨੇ ਤਾਂ ਗੁੜ ਖੜਿਆ ਹੀ ਖੜਿਆ। ਇਸ ਏਰੀਏ ਦੀ ਬੈਲਟ ਨੂੰ ਛੱਡ ਕੇ ਬਾਹਰ ਤੋਂ, ਜਿਵੇਂ ਹੁਣ ਪਰਸੋਂ ਸਾਨੂੰ ਮੋਗੇ ਤੋਂ ਵੀਰ ਜੀ ਨੂੰ ਲੰਡੇ ਕੇ ਤੋਂ ਫੋਨ ਆ ਰਿਹਾ ਸੀਗਾ, ਕੱਲ੍ਹ ਜਲੰਧਰ ਤੋਂ ਇੱਕ ਵੀਰ ਜੀ ਦਾ ਮੈਨੂੰ ਫੋਨ ਆ ਰਿਹਾ ਸੀ ਸਟਾਰਟ ਹੋ ਗਿਆ ਕਿ ਨਹੀਂ ਹੋ ਗਿਆ। ਦੂਰ ਦੂਰ ਤੋਂ ਚਰਚੇ ਹੋ ਗਏ ਲੁਧਿਆਣੇ ਤੱਕ। ਵੇਖੋ ਉਸ ਏਰੀਆ ਦੁਆਬਾ ਏਰੀਏ ਦੇ ਵਿੱਚ ਗਾੜ ਹੈ ਗੰਨੇ ਦਾ, ਉਹ ਲੋਕ ਉੱਥੇ ਵੇਲਣੇ ਬਹੁਤ ਨੇ, ਪਰ ਫਿਰ ਵੀ ਉਹ ਲੋਕ ਬਹੁਤ ਸਾਰੇ ਲੋਕ ਐਵੇਂ ਦੇ ਆ ਜਿਹੜੇ ਜਲੰਧਰ, ਲੁਧਿਆਣਾ, ਠੀਕ
ਸਰਬਜੀਤ ਸਿੰਘ ਜੀ ਤਿੰਨੋਂ ਇਸ ਇੱਕੋ ਪਿੰਡ ਦੇ ਹੋ ਹਾਂਜੀ ਇੱਕੋ ਪਿੰਡ ਦੇ ਜੀ ਮੈਂ ਪਹਿਲਾਂ ਹਜ਼ੂਰ ਸਾਹਿਬ ਰਿਹਾ ਵਾਂ ਐਜ ਏ ਗ੍ਰੰਥੀ ਡਿਊਟੀ ਕੀਤੀ ਹੈ ਕੀਰਤਨ ਡਿਊਟੀ ਕੀਤੀ ਆ ਮੈਂ ਜਿੱਦਾਂ ਹਾਂਗਕਾਂਗ ਮਲੇਸ਼ੀਆ ਸਿੰਗਾਪੁਰ ਥਾਈਲੈਂਡ ਇੱਥੇ ਮੈਂ ਹਜ਼ੂਰ ਸਾਹਿਬ ਵੱਲੋਂ ਬਾਬਿਆਂ ਵੱਲੋਂ ਹੀ 2-3 ਵਾਰੀ ਟੂਰ ਲਾ ਕੇ ਆਇਆ ਵਾਂ ਅਤੇ ਬਾਅਦ 'ਚ ਸਾਡਾ ਪਿਆਰ ਇੰਨਾ ਕਿ ਵੀ ਅਸੀਂ ਸੋਚਿਆ ਵੀ ਕੁਝ ਵੱਖਰਾ ਕਰੀਏ ਅਤੇ ਜਿਹਦੇ ਨਾਲ ਕਿ ਜਿਹੜੀ ਸਾਡੀ ਕਿਸਾਨੀ ਆ ਨਾ ਮੰਨ ਲਓ ਜਿੱਦਾਂ ਕਾਨੂੰਨ ਰੱਦ ਹੋ ਗਏ ਆ ਪਹਿਲਾਂ ਤਾਂ ਉਹ ਮੁਬਾਰਕਾਂ ਸਾਰਿਆਂ ਨੂੰ ਮੰਨ ਲਓ ਕੱਲ੍ਹ ਨੂੰ ਕਾਨੂੰਨ ਰੱਦ ਹੋ ਗਏ ਪਰ ਸਰਕਾਰ ਦਾ ਫਸਲ ਚੁੱਕਣ ਦਾ ਹਾਲੇ ਵੀ ਪੂਰਾ ਪਤਾ ਨਹੀਂ ਵੀ ਚੱਕੇ ਕਿ ਨਾ ਚੱਕੇ ਸਾਡੀ ਸੋਚ ਇਹ ਆ ਵੀਰਾਂ ਦੀ ਕਿ ਅਸੀਂ ਪਿੰਡ ਦੇ ਵਿੱਚ ਜਿੱਦਾਂ ਸਾਡਾ ਸਾਰਾ ਪਿੰਡ ਗੰਨਾ ਲਾਵੇ ਹੁਣ ਵੀ ਅਸੀਂ ਆਪਣੇ ਪਿੰਡਦਿਆਂ ਨੂੰ ਕਿਹਾ ਵਾ ਵੀ ਤੁਸੀਂ ਗੰਨਾ ਲਾਓ ਅਤੇ ਅਸੀਂ ਗੰਨਾ ਉਹ ਅਸੀਂ ਚੁੱਕਾਂਗੇ ਅਸੀਂ ਨਗਦ ਪੇਮੈਂਟ ਦਿੰਦੇ ਹਾਂ ਜਦੋਂ ਕੰਡਾ ਤੁੱਲ ਜਾਂਦਾ ਵਾ ਜਿਹੜੇ ਵੀਰਾਂ ਕੋਲ ਲੈਂਦੇ ਹਾਂ ਪਿਛਲੇ ਸਾਲ ਇੱਕ ਵੀਰ ਕੋਲ ਅਸੀਂ 7 ਲੱਖ ਦਾ ਗੰਨਾ ਲਿਆ ਵਾ ਨਗਦ ਪੈਸੇ ਦੇ ਕੇ ਉਹ ਇੰਨਾ ਵੀਰ ਖੁਸ਼ ਹੈ ਕਿ ਉਹ ਗਾਂ ਉਹਨੇ ਆਪਣੇ ਇੱਕ ਹੋਰ ਵੀਹਾਂ ਸੱਜਣਾ ਮਿੱਤਰਾਂ ਨੂੰ ਗੰਨਾ ਲਵਾਇਆ ਵਾ ਸੋ ਸਾਡੀ ਮਨ ਦੀ ਸੋਚ ਇਹ ਸੀ ਵੀ ਇੱਕ ਤਾਂ ਇੱਥੇ ਰਹਿ ਕੇ ਕੰਮ ਕਰੀਏ ਅਤੇ ਇੱਕ ਸਾਡੀ ਜਿਹੜੀ ਡੁੱਬਦੀ ਜਾਂਦੀ ਕਿਸਾਨੀ ਆ ਉਹਨੂੰ ਨਗਦ ਪੇਮੈਂਟ ਦੇ ਕੇ ਜਿਹੜੇ ਕੋਈ ਮਿੱਲਾਂ ਦੇ ਵਿੱਚ ਸਾਲ ਸਾਲ ਪੈਸੇ ਨਹੀਂ ਮਿਲਦੇ ਅਤੇ ਅਸੀਂ ਇਹ ਚੀਜ਼ ਨੂੰ ਜਿਹੜੀ ਪ੍ਰਮੋਟ ਕਰਨ ਦਾ ਕਰਕੇ ਥੋੜ੍ਹਾ ਜਿਹਾ ਕਰ ਰਹੇ ਹਾਂ ਜੀ ਬਿਜ਼ਨਸ ਤਾਂ ਭਾਅ ਜੀ ਵਧੀਆ ਚੱਲ ਰਿਹਾ ਤੁਹਾਡਾ ਇੱਥੇ ਤੁਸੀਂ ਆ ਬੋਰਡ ਵੀ ਲਾਇਆ ਹੋਇਆ ਸੀ ਪੜ੍ਹ ਰਹੇ ਸੀ ਬੋਰਡ ਬਿਮਾਰੀਆਂ ਦਾ ਵੀ ਇਲਾਜ ਤੁਸੀਂ ਦੱਸਿਆ ਹੈ ਕਿ ਇਹਨਾਂ ਨਾਲ ਬਿਮਾਰੀਆਂ ਦਾ ਵੀ ਇਲਾਜ ਹੁੰਦਾ ਹੈ ਕਿੰਨੀ ਇਹ ਸੱਚਾਈ ਹੈ ਜਾਂ ਬਿਜ਼ਨਸ ਨੂੰ ਵਧਾਉਣ ਵਾਸਤੇ ਹੀ ਇਹ ਸਿਰਫ ਬੋਰਡ ਲਾਇਆ ਇਹਨੇ ਵੀਰ ਜੀ ਖੁਦ ਡਾਕਟਰ ਅਮਰ ਸਿੰਘ ਆਜ਼ਾਦ ਆ ਜਿਹੜੇ ਕਿ ਬੜੇ ਆਯੁਰਵੈਦਿਕ ਦਵਾਈਆਂ ਦਿੰਦੇ ਆ ਉਹ ਅਸੀਂ ਆਪਣੇ ਪਿੰਡ 'ਚ ਸਮਾਗਮ ਕਰਾਉਣੇ ਉਹਨਾਂ ਨੇ ਸਾਨੂੰ ਇਹ ਚੀਜ਼ ਵੱਲ ਪ੍ਰੋਹਤ ਕੀਤਾ ਵੀ ਤੁਸੀਂ ਇਹ ਗੁੜ ਖਾਓ ਅਤੇ ਗੁੜ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਅਸੀਂ ਉਹਨਾਂ ਨੇ ਕਿਹਾ ਡਾਕਟਰ ਸਾਹਿਬ ਗੁੜ ਤਾਂ ਪਿਓਰ ਮਿਲਦਾ ਨਹੀਂ ਆ ਉਹ ਕਹਿੰਦੇ ਵੀ ਤੁਸੀਂ ਨੌਜਵਾਨ ਜੋ ਹੱਟੇ ਕੱਟੇ ਜੋ ਬਾਹਰ ਕੀ ਕਰ ਜਾਣਾ ਇੱਥੇ ਤੁਸੀਂ ਵੇਲਣਾ ਲਾਓ ਅਸੀਂ ਫਿਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਇਆ ਫਿਰ ਇਹ ਸਾਡੇ ਤੋਂ ਇਲਾਵਾ ਜੋ ਤਾਂ ਅਸੀਂ ਲਿਖ ਕੇ ਲਾਇਆ ਵਾ ਇਹ ਤੁਸੀਂ ਯੂਟਿਊਬ 'ਤੇ ਕੱਢ ਕੇ ਦੇਖ ਲਓ ਜਾਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਪੁੱਛ ਕੇ ਵੇਖ ਲਓ ਇੱਕ ਗੰਨੇ ਦੇ ਵਿੱਚ ਨਾ ਇੱਕ ਵਰਾਇਟੀ ਆਉਂਦੀ ਆ ਕਮਾਦੀ ਪੁਰਾਣੇ ਬਜ਼ੁਰਗ ਆਉਂਦੇ ਹੁੰਦੇ ਸੀ ਵੀ ਇਹ ਤੂੰ ਕਮਾਦੀ ਦਾ ਗੁੜ ਖਾਧਾ ਵਾ ਤੂੰ ਘੁਲਣਾ ਕਿਸੇ ਨਾ ਕਹਿੰਦੇ ਉਹ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਆ ਫਾਸਫੋਰਸ ਇੰਨਾ ਹੁੰਦਾ ਆਇਰਨ ਇੰਨਾ ਹੁੰਦਾ ਵਾ ਕਿ ਉਹ ਬੰਦਾ ਕਹਿੰਦੇ ਇੱਕ ਡਲੀ ਖਾ ਲਈ ਉਹਦੀ ਨਾ ਅਤੇ ਉਹਦੀ ਜੇ ਉਹਦੀ ਰੋਹ ਪੀ ਲਓ ਤੁਹਾਨੂੰ ਕਾਲਾ ਪੀਲੀਆ ਵਾ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਪੀਲੀਆ ਦੂਰ ਹੋ ਜਾਂਦਾ ਵਾ ਤੁਸੀਂ 8 ਤੋਂ ਵੱਧ ਮੇਰੇ ਖਿਆਲ 8 ਕੇ ਬਿਮਾਰੀਆਂ ਦੇ ਨਾਮ ਲਿਖਤੇ ਜਿਹਨਾਂ ਦਾ ਇਲਾਜ ਹੁੰਦਾ ਕਿਹੜੀ ਕਿਹੜੀ ਮੇਨ ਬਿਮਾਰੀ ਆ ਜਿਹਨਾਂ ਦਾ ਇਲਾਜ ਹੋ ਜਿਹੜੇ ਵੀਰ ਜੀ ਮੈਂ ਗਰੰਟੀ ਨਾਲ ਕਹਿੰਦਾ ਵਾ ਇੱਕ ਮੈਂ ਅੰਮ੍ਰਿਤਧਾਰੀ ਸਿੰਘ ਹੋਣ ਦੇ ਨਾਤੇ ਇੱਕ ਇਹ ਤਿੰਨੇ ਵੀਰ ਅਸੀਂ ਅੰਮ੍ਰਿਤ ਛਕਿਆ ਵਾ ਅਤੇ ਅਸੀਂ ਉਹ ਗੁਰੂ ਨਾ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਵੀ 10 ਦੇਣ ਕੋਈ ਇਹ ਨਹੀਂ ਵੀ ਸਾਡੇ ਕੋਲ ਗੁੜ ਲਓ ਪਰ ਗੁੜ ਪਿਓਰ ਹੋਵੇ ਉਹਦੀ ਇੱਕ ਡਲੀ ਖਾਓ ਸਵੇਰੇ ਨਾਲ ਗਰਮ ਪਾਣੀ ਪੀ ਲਓ ਤੁਹਾਡੀ ਜਿੰਨੀਆਂ ਸਾਹ ਦੀਆਂ ਬਿਮਾਰੀਆਂ ਵਾ ਕਬਜ਼ ਦੀ ਬਿਮਾਰੀ ਆ ਮੇਨ ਕਬਜ਼ ਦੀ ਬਿਮਾਰੀ ਜਿਹੜੀ ਤੁਹਾਡੀ ਦੂਰ ਹੋ ਜੂਗੀ ਤਾਂ ਬੱਚਿਆਂ ਦੇ ਇੱਥੇ ਬਲਗਮ ਜੰਮ ਜਾਂਦੀ ਸਿਆਲ ਦੇ ਵਿੱਚ ਉਹ ਤੁਸੀਂ ਗੁੜ ਦੀ ਡਲੀ ਖਵਾ ਲਓ ਬਲਗਮ ਦੂਜੇ ਦਿਨ ਬਾਹਰ ਆ ਜੂਗੀ ਅਤੇ ਇਹ ਤੁਸੀਂ ਪਰਤਾ ਕੇ ਵੇਖ ਲਓ ਕੋਈ ਇਹ ਨਹੀਂ ਆ ਵੀ ਸਾਡਾ ਪ੍ਰਚਾਰ ਆ ਜਿੱਥੇ ਵੀ ਤੁਸੀਂ ਕਿਤੇ ਗੁੜ ਮਿਲਦਾ ਵਾ ਪਿਓਰ ਗੁੜ ਹੋਵੇ ਗੁੜ ਪਿਓਰ ਹੋਵੇ ਅਤੇ ਉਹ ਪਿਓਰ ਗੁੜ ਦੀਆਂ ਨਿਸ਼ਾਨੀਆਂ ਹੋਈ ਤੁਹਾਨੂੰ ਮੈਂ ਦੱਸ ਦਿੰਦਾ ਵਾ ਅੱਗੇ ਜਾ ਕੇ ਜੋ ਵੀ ਤੁਸੀਂ ਸਵਾਲ ਕਰੋਗੇ ਪਿਓਰ ਗੁੜ ਜਿੱਦਾਂ ਕਿ ਆਪਾਂ ਬਹੁਤ ਸਾਰੇ ਗੁੜ ਜਿਹੜੇ ਆ ਉਹ ਕੈਮੀਕਲਾਂ ਨਾਲ ਬਣਦੇ ਆ ਉਹ ਗੰਦਾ ਸੀਰਾ ਮਿਲਦਾ ਵਾ 20 ਰੁਪਏ 30 ਰੁਪਏ ਕਿਲੋ ਦਾ ਗੁੜ ਬਣਾਉਂਦੇ ਆ 40 ਰੁਪਏ ਵੇਚਦੇ ਆ ਅਤੇ ਉਹ ਜਿਹੜੇ ਵਿੱਚ ਗੰਦੀ ਖੰਡ ਪਾਉਂਦੇ ਆ ਹੋਰ ਕਈ ਚੀਜ਼ਾਂ ਪਾਉਂਦੇ ਆ ਅਸੀਂ ਇੱਥੇ ਕਾਊਂਟਰ ਰੱਖਿਆ ਵਾ ਸਾਹਮਣੇ ਸਾਡਾ ਗੁੜ ਬਣਦਾ ਵਾ ਸਾਹਮਣੇ ਅਸੀਂ ਦਿੰਦੇ ਹਾਂ 3 ਕੁਇੰਟਲ ਸਾਡਾ ਪਿਛਲੀ ਵਾਲੀ ਗੁੜ ਜਿਹੜਾ ਉਹ ਬਣਦਾ ਸੀ ਅਤੇ ਪਰ ਅਸੀਂ ਜਿਹੜਾ ਕਿ ਸਾਡੇ ਕੋਲ ਸ਼ਾਮਾਂ ਨੂੰ ਘਰ ਖੜਨ ਜੋਗਾ ਗੁੜ ਨਹੀਂ ਹੁੰਦਾ ਅਤੇ ਉਹ ਹੈ ਵੀ ਸਾਡੇ ਕੋਲ ਪਿਓਰ ਗੁੜ ਬਣਦਾ ਵਾ ਅਸੀਂ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਂਦੇ ਇਹ ਗਰੰਟੀ ਨਾਲ ਕਹਿੰਦੇ ਜੇ ਕੋਈ ਇਹ ਚੀਜ਼ ਸ਼ੋਅ ਕਰਦੇ ਵੀ ਤੁਹਾਡੇ ਗੁੜ ਦੇ ਵਿੱਚ ਫਲਾਣਾ ਕੈਮੀਕਲ ਪਿਆ ਵਾ ਫਲਾਣੀ ਖੰਡ ਪਈ ਆ ਫਲਾਣੀ ਆਹ ਚੀਜ਼ ਪਈ ਆਹ ਥਾਂ ਦੇ ਸਮੇਤ ਹੀ ਆਪਣਾ ਸਭ ਕੁਝ ਹੀ ਉਹਨੂੰ ਅਰਪਣ ਕਰ ਦਾਂਗੇ ਵੀ ਆਹ ਲਿਖ ਕੇ ਦੇ ਦਾਂਗੇ ਵੀ ਤੂੰ ਆਹ ਸਾਡੇ ਕੋਲ ਲਿਖਿਆ ਪਿਆ ਵੀ ਉਸੇ ਵੇਲੇ ਲੈ ਲਿਓ ਜਗ੍ਹਾ ਸਭ ਕੁਝ ਜੇ ਕੋਈ ਮਿਲਾਵਟ ਕੱਢਦੇ ਸਾਡੇ ਗੁੜ 'ਚ ਵੀਰ ਜੀ ਤੁਸੀਂ ਪੜ੍ਹੇ ਲਿਖੇ ਹੋ ਹਾਂਜੀ ਮੈਂ ਪਲੱਸ 2 ਕੀਤੀ ਆ ਇਹ ਦੂਸਰੇ ਵੀਰ ਨੇ ਹਾਂ ਦੂਸਰੇ ਵੀਰ ਨੇ ਪਲੱਸ 2 ਕੀਤੀ ਆ ਸੋਚਿਆ ਨਹੀਂ ਕਿ ਬਾਹਰ ਜਾਈਏ ਜਾਂ ਵਿਦੇਸ਼ਾਂ ਵੱਲ ਜਾਂਦੀ ਆ ਆਪਣੇ ਪਿੰਡਾਂ ਦੇ ਜ਼ਿਆਦਾਤਰ ਗੱਲ ਕੀਤੀ ਜਾਵੇ ਤਾਂ ਪਿੰਡ ਵੀ ਵੀਰ ਸਾਡੇ ਨੇ ਜਿਹੜੇ ਵਿਦੇਸ਼ਾਂ ਵੱਲ ਨੂੰ ਜ਼ਿਆਦਾ ਜਾਂਦੇ ਨੇ ਤੁਸੀਂ ਨਹੀਂ ਸੋਚਿਆ ਵਿਦੇਸ਼ ਜਾ ਜਾ ਬਿਲਕੁਲ ਜੀ ਮੈਂ ਪਹਿਲਾਂ ਤਾਂ ਦੱਸ ਰਿਹਾ ਕਿ ਮੈਂ ਕੀਰਤਨ ਕਰਦਾ ਸੀ ਅਤੇ ਮੈਂ ਕੀਰਤਨ ਦੇ ਤੌਰ 'ਤੇ ਵਿਦੇਸ਼ ਹੋ ਕੇ ਆਇਆ ਵਾਂ 5-7 ਦੇਸ਼ਾਂ ਦੇ ਵਿੱਚ ਪਰ ਬਾਅਦ 'ਚ ਸਾਡੀ ਸੋਚ ਅਸੀਂ ਵੀਰਾਂ ਦੀ ਪਿੰਡ ਵੀ ਐਡੀ ਸੋਚ ਇਹੋ ਹੀ ਆ ਵੀ ਜਿੰਨੇ ਜਾਣੇ ਨਾ ਸਾਡੀ ਸੁਸਾਇਟੀ ਆ ਅਸੀਂ ਪਿੰਡ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਜਿਹੜੀ ਅੱਗ ਵਾ ਉਹ ਪਰਾਲੀ ਨੂੰ ਨਹੀਂ ਲਾਉਣ ਦੀ ਕੋਸ਼ਿਸ਼ ਕਰਦੇ ਹੋਰ ਵੀ ਜਿਹੜੀਆਂ ਔਰਗੈਨਿਕ ਜਿਹੜੀਆਂ ਚੀਜ਼ਾਂ ਵਾ ਜਿੱਦਾਂ ਕੋਈ ਸਬਜ਼ੀਆਂ ਔਰਗੈਨਿਕ ਉਹਦਾ ਬੜਾ ਪ੍ਰਚਾਰ ਕਰਦੇ ਆ ਬੜਾ ਜਿਹੜਾ ਵੀਟ ਗ੍ਰਾਸ ਦੀ ਸੇਵਾ ਕੀਤੀ ਆ ਅਤੇ ਇੱਥੇ ਰਹਿ ਕੇ ਅਸੀਂ ਮਿੱਟੀ ਨਾਲ ਜੁੜ ਕੇ ਜਿਹੜਾ ਕੋਈ ਕੰਮ ਕਰਨਾ ਚਾਹੁੰਦੇ ਸੀ ਅਤੇ ਪਰ ਅਸੀਂ 2 ਸਾਲ ਬੜੇ ਘਰੋਂ ਸਾਨੂੰ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਘਰ ਦੇ ਆਉਂਦੇ ਕਿ ਇਹ ਕਿਹੜਾ ਕੰਮ ਸ਼ੁਰੂ ਕਰ ਲਿਆ ਚ ਤਾਂ ਜੂਆਂ ਪੈ ਜਾਣੀਆਂ ਵਾ ਕਿਉਂਕਿ ਸਾਡੇ ਬਜ਼ੁਰਗ ਕੱਢਦੇ ਹੁੰਦੇ ਸੀ ਅਤੇ ਉਹ ਕਹਿੰਦੇ ਤੇ ਵੀ ਇਹ ਤਾਂ ਜੂਆਂ ਨਹੀਂ ਨਿਕਲਦੀਆਂ ਰੋਹਦਾ ਕਰਕੇ ਮਿੱਠਾ ਲੱਗ ਜਾਂਦਾ ਵਾ ਅਤੇ ਅੱਜ ਸਾਡੇ ਬਜ਼ੁਰਗ ਇੰਨੇ ਖੁਸ਼ ਹੁੰਦੇ ਆ ਤੁਸੀਂ ਇੱਥੇ ਰਹਿ ਕੇ ਉਹ ਕੰਮ ਕਰਕੇ ਵਿਖਾਲਤਾ ਵਾ ਵੀ ਜਿਹੜਾ ਸਾਨੂੰ ਤੁਹਾਡੇ 'ਤੇ ਪ੍ਰਾਊਡ ਫੀਲ ਹੁੰਦਾ ਵਾ ਪਰਿਵਾਰ ਲਈ ਪੂਰਾ ਟਾਈਮ ਦਿੱਤਾ।
ਜਿਹੜਾ ਉਹਨੇ ਰਸ ਕੱਢਣਾ ਉਹੀ ਵਰਦ ਕੱਢਦਾ ਮਤਲਬ ਵਧੀਆ ਕੁਆਲਿਟੀ ਦਾ ਬਣਿਆ ਕਿਉਂਕਿ ਪਹਿਲਾਂ ਕੀ ਸੀਗਾ ਬਟਾਲਾ ਮੇਡ ਜਾਂ ਬਹਿਰਾਮ ਉਹ ਜਿਹੜੇ ਕਹਿ ਲਓ ਕਿ ਜਿਹੜਾ ਪੁਰਾਣਾ ਜਿੱਦਾਂ ਅੱਜ ਤੋਂ 100 ਸਾਲ ਪਹਿਲਾਂ ਦਾ ਜਿੱਦਾਂ ਦਾ ਸੈਟਅਪ ਤੁਰਿਆ ਆਉਂਦਾ ਸੀ ਉਦੋਂ ਪਹਿਲਾਂ ਬਲਦਾਂ ਦੇ ਉੱਪਰ ਗੁੜ ਕੱਢਦੇ ਸੀ ਬਜ਼ੁਰਗ ਉਹ ਜਿੱਦਾਂ ਦਾ ਉਹ ਮੱਝਾਂ ਵਾਲਾ ਡੰਗਰਾਂ ਵਾਲਾ ਜਿਹੜਾ ਗੁੜ ਕੱਢਣ ਵਾਲਾ ਵੇਲ ਉਹਨੂੰ ਹੀ ਉਹਨਾਂ ਨੇ ਅਪਗ੍ਰੇਡ ਕੀਤਾ ਸੀ ਪਰ ਉਹਦੀ ਜਿਹੜੀ ਉਤਪਾਦ ਸੀਗਾ ਜਿਹੜਾ ਉਹਦਾ ਰਸ ਸੀਗਾ ਉਹ ਪੂਰਾ ਨਹੀਂ ਸੀ ਨਿਕਲਦਾ ਅਤੇ ਉਹਨੂੰ ਫਿਰ ਇਹਨਾਂ ਨੇ ਜਿਹੜਾ ਹੁਣ ਅੱਜ ਕੱਲ੍ਹ ਪ੍ਰੋਪਰ ਇੰਡਸਟਰੀ ਦੇ ਥਰੂ ਬਣ ਕੇ ਵਧੀਆ ਇਹਦੀ ਯੀਲਡ ਆ ਇਹਦਾ ਰਸ ਵੱਧ ਨਿਕਲਦਾ ਚੂਰਾ ਵਧੀਆ ਮਤਲਬ ਜੇ ਕਿਸੇ ਨੇ ਕਮਰਸ਼ੀਅਲ ਲੈਵਲ 'ਤੇ ਕੰਮ ਕਰਨਾ ਤਾਂ ਫਿਰ ਮੈਂ ਸੋਚਦਾ ਵੀ ਇਹ ਕ੍ਰਸ਼ਰ ਲਾਉਣਾ ਚਾਹੀਦਾ ਵੀਰ ਜੀ ਮੈਂ ਦੋਨਾਂ ਭਰਾਵਾਂ ਦੀ ਇੰਟਰਵਿਊ ਲੈ ਲਈ ਨਾਰਾਜ਼ ਤਾਂ ਨਹੀਂ ਹੋ ਰਹੇ ਜੇ ਦੋਨੋਂ ਫ੍ਰੀ ਬੈਠੇ ਤੁਹਾਨੂੰ ਕੰਮ 'ਤੇ ਲਾਇਆ ਹੋਵੇ ਇਹਨਾਂ ਨੇ ਨਹੀਂ ਕੋਈ ਇੱਦਾਂ ਦੀ ਗੱਲ ਨਹੀਂ ਜੀ ਹਾਂਜੀ ਬਹੁਤ ਹਾਂਜੀ ਹਾਂਜੀ ਬਹੁਤ ਬਾਬੇ ਦੀ ਕਿਰਪਾ ਜੀ ਪਿਆਰ ਉਸ ਤਰ੍ਹਾਂ ਰਹਿੰਦਾ ਜੀ ਭਾਵੇਂ ਜੋ ਆਵੇ ਨਾ ਆਵੇ ਨਹੀਂ ਬਿਲਕੁਲ ਜੀ ਇਹੋ ਜੀ ਸਾਡੇ ਵਿੱਚ ਕੋਈ ਗੱਲਬਾਤ ਹੀ ਨਹੀਂ ਆ ਕਈ ਵਾਰ ਤਿੰਨਾਂ ਜੋ ਇੱਕ ਵੀਰ ਨੂੰ ਕੰਮ ਵੀ ਪੈ ਜਾਂਦਾ ਵਾ ਅਤੇ ਕੋਈ ਚੱਕਰ ਨਹੀਂ ਅਸੀਂ ਸਾਰ ਲਈਦਾ ਵਾ ਦੋਵਾਂ ਵੀਰਾਂ ਨੇ ਪਿੱਛੇ ਕਈ ਵਾਰ ਇਕੱਲੇ ਵੀਰ ਨੂੰ ਵੀ ਸਾਰਨਾ ਪੈਂਦਾ ਕਿਸੇ ਨੂੰ ਅਤੇ ਕੋਈ ਇਹੋ ਜਿਹਾ ਚੱਕਰ ਨਹੀਂ ਆ ਜ਼ਿਆਦਾਤਰ ਆਉਂਦੇ ਨਾ ਪਾਰਟਨਰਸ਼ਿਪ ਆ ਜਿਹੜੀ ਭਰਾਵਾਂ ਭਰਾਵਾਂ 'ਚ ਵੀ ਨਹੀਂ ਚੱਲਦੀ ਪੂਰੀ ਤਰ੍ਹਾਂ ਤੁਸੀਂ ਤਿੰਨ ਭਰਾ ਦੋਸਤ ਜਿਹੜੇ ਉਹ ਭਰਾਵਾਂ ਦੇ ਬਰਾਬਰ ਚੱਲ ਰਹੇ ਹੋ ਨਹੀਂ ਅਸੀਂ ਨਾ ਪਿੱਛੇ ਤੋਂ ਪਿੰਡ ਦੇ ਵਿੱਚ ਸੁਸਾਇਟੀ ਬਣਾਈ ਹੋਈ ਸੀ ਅਤੇ ਉਹਦੇ ਵਿੱਚ ਵੀ ਇਕੱਠੇ ਕੰਮ ਕਰਦੇ ਹੁੰਦੇ ਸੀ ਅਤੇ ਉਦੋਂ ਦਾ ਹੀ ਸਾਡਾ ਪਿਆਰ ਪਿਆ ਵਾ ਅਤੇ ਉਦੋਂ ਦੀ ਬਾਬੇ ਦੀ ਕਿਰਪਾ ਵਾ ਪਿਆਰ ਇਸ ਤਰ੍ਹਾਂ ਬਣਿਆ ਰਹੇ ਵੀਰ ਜੀ ਕਿਵੇਂ ਦੇਖਦੇ ਹੋ ਵੀਰ ਜਿਹੜੇ ਨੇ ਨੌਜਵਾਨ ਵੀਰ ਨੇ ਸਾਡੇ ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਕਿਵੇਂ ਦੇਖਦੇ ਹੋ ਨੌਜਵਾਨ ਜਿਹੜੇ ਇੱਕ ਮਿਸਾਲ ਬਣੇ ਹੋਏ ਨੇ ਬਹੁਤ ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਨੂੰ ਜਾ ਰਹੀ ਹੈ ਪੜ੍ਹ ਲਿਖ ਕੇ ਵੀ ਸੋਚਦੇ ਨੇ ਪੰਜਾਬ ਦੇ ਵਿੱਚ ਕੰਮ ਨਹੀਂ ਕਰਨਾ ਬੇਰੁਜ਼ਗਾਰੀ ਹੈ ਜਾਂ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ ਪਰ ਇਹ ਤਿੰਨੇ ਦੋਸਤ ਮਿਸਾਲ ਬਣੇ ਨੇ ਆਪਣਾ ਹੀ ਬਿਜ਼ਨਸ ਚਲਾ ਰਹੇ ਨੇ ਕਿਵੇਂ ਜੀ ਇਹ ਮੇਰੇ ਨਾਲ ਦੇ ਪਿੰਡ ਤੋਂ ਛੋਟੇ ਵੀਰ ਨੇ ਇਹਨਾਂ ਨੇ ਪਿਛਲੇ ਸਾਲ ਤੋਂ ਇਹ ਕੰਮ ਸ਼ੁਰੂ ਕੀਤਾ ਅਤੇ ਇੰਨਾ ਕੁ ਵਧੀਆ ਲੱਗਾ ਕਿ ਰਾਦਰ ਦੈਨ ਆਪਾਂ ਬਾਹਰ ਜਾ ਕੇ ਲੋਕਾਂ ਦੀ ਨੌਕਰੀ ਕਰੀਏ ਉਹਦੇ 'ਚ ਇਹਨਾਂ ਆਪਣਾ ਵੀਰਾਂ ਨੇ ਬਿਜ਼ਨਸ ਸ਼ੁਰੂ ਕੀਤਾ ਅਤੇ ਰੱਬ ਨੇ ਇਹਨਾਂ ਨੂੰ ਰੱਬ ਕਹਿੰਦੇ ਨਾ ਕਿਸੇ ਦੀ ਮਿਹਨਤ ਨਹੀਂ ਰੱਖਦਾ ਇਹਨਾਂ ਵੀਰਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤਾਂ ਰੱਬ ਨੇ ਇਹਨਾਂ ਨੂੰ ਬਹੁਤ ਵਧੀਆ ਜਿਹੜਾ ਹੈਗਾ ਵਾ ਅੱਜ ਦੀ ਡੇਟ 'ਚ ਇਹਨਾਂ ਦਾ ਬਿਜ਼ਨਸ ਚੱਲਦਾ ਪਿਆ ਅਸੀਂ ਤਾਂ ਇਹੋ ਹੀ ਦੁਆ ਕਰਦੇ ਹਾਂ ਕਿ ਗੁਰੂ ਸਾਹਿਬ ਮਿਹਰ ਕਰਨ ਇਹਨਾਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ ਸੋ ਤੁਸੀਂ ਦੇਖ ਰਹੇ ਹੋ ਜੀ ਇਹ ਵੀਰਾਂ ਨੇ ਜਿਹੜਾ ਆਪਣਾ ਇੱਥੇ ਬਿਜ਼ਨਸ ਜਿਹੜਾ ਵਧੀਆ ਸੈੱਟ ਕੀਤਾ ਬਹੁਤ ਸਾਰੇ ਨੌਜਵਾਨ ਨੇ ਸਾਡੇ ਜਿਹੜੇ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜਾ ਇਹ ਬੇਰੁਜ਼ਗਾਰੀ ਹੈ ਪਰ ਆਪਣੀ ਮਿਹਨਤ ਹੋਵੇ ਤਾਂ ਬੰਦੇ ਲਈ ਇੱਥੇ ਹੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਉਹੀ ਹਾਲਾਤ ਬਣੇ ਹੋਏ ਨੇ ਕਿ ਇੱਥੇ ਵੀਰਾਂ ਨੇ ਜਿਹੜਾ ਸਾਬਤ ਕਰ ਦਿੱਤਾ ਤਿੰਨਾਂ ਦੋਸਤਾਂ ਨੇ ਕਿ ਇੱਥੇ ਵੀ ਵਧੀਆ ਬਿਜ਼ਨਸ ਚਲਾਇਆ ਜਾ ਸਕਦਾ ਸੋ ਮੈਨੂੰ ਦਿਓ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ ਤੁਸੀਂ ਜੁੜੇ ਰਹੋ ਚੈਨਲ ਪੰਜਾਬ ਦੇ ਨਾਲ